देखो कोई चीज माड़ी हो जाती है उसका विचार तो होना चाहिए, पर कई चीजा माड़िया नाल चंगा भी हो जाता। असी रात भी राजेवाल साहब ना बैठे सी, सोचते सी भी ये होना सी, ये मक्खन उपर आना ही तो लस्सी निकलनी सी। जे तुसी जाते का हुक्म दे देंदे, मुंडे 40 सी सारे, वह हथों की घड़ीस देने सी। गदार साढ़े विचों सी, नाल सरकार नाल रले सी। हुण पिछे मुंडे आए सी दीप सिद्धू दा, कहिंदे जी दीप सिद्धू नूं माड़ा किवें कहता। हुण दसो भी हाले कोई दुनिया नूं रह गया कसर भी माड़ा किवें कहता। $2,50,000 का दींदा पिया हो, सुनिया हो, लिखिया हो, पढ़िया हो, जिहड़ा अंदर खाते उन्होंने कर लिया, उन्होंने की पता लग गया। ये पिट ते शुरे दा वार आ, इहनूं भुलना जायो अगे जाके किते। ट्रालिया दे विच अलग अलग तरह के इंसान आउणगे, शकलां अपने अर्गियां होणगियां, भेस अपने अर्गे होणगे, पिट ते शुरा मारनगे। अज तो बाद भी आपां नूं अपनी ट्रालिया च, अपने कैंपां च पूरे ध्यान नाल रहना पैणा। सरकार अत दी वैरी आ, अत दी। किसान एकता मंच ते बैठे साढ़े सारे सीनियर आगू, ते पंडाल च बैठे साड़ियां मावां भैणां वीर भरा, फतेह सांझी करो जी। वाहिगुरु जी खालसा, वाहिगुरु जी की फतेह। देखो कोई चीज माड़ी हो जाती है उहदा विचार तां होना चाहिए, पर कई चीजा माड़िया नाल चंगा भी हो जाता। यह मधाड़ी चलनी सी, जल्दी चल गई, चंगा रह गया। असी रात भी राजेवाल साहब ना बैठे सी, सोचते सी भी ये होना सी, ये मक्खन उपर आना ही तो लस्सी निकलनी सी। लोगों नूं पहला ही पता लग गया। एक मैं ये कहना चाहुंदा भी जदों आपां निज नूं मूहरे रख के चल पैंदे आ तां वड्डे कोल इह जे लोग इस तरीके नाल ही फेल करदे आ। आपां नूं सुचेत रहना चाहीदा इह चीज़ां नाल। आपणी सुचेतता भी कमी होई, बाकी राजेवाल साहब जो जाबता दिता सी सानूं, असीं जाबता नहीं तोड़िया। जे तुसीं जाबते का हुक्म दे देंदे, मुंडे 40 सी सारे, वह हथों की घड़ीस देने सी। पर कल नूं लोगों ने यह कहना सी किसानां दी आपस च लड़ाई हो गई, तो आपस च फुट पै गई आ। सानूं जाबता मगरों बन के तोड़िया होण कारण वह अपनी चाल च कामयाब हो गए। उत्थे एन एंड च आके धक्के नाल आपदे ट्रैक्टर लैके जाण दे नाल नाल साडे भी नाल उधर धक्कण दी कोशिश करन दी गई, ते खिच तू भी कीती। पर असीं अपने जाबता ना तोड़न कारण अज आपां कट्ठ च भी बैठे हाँ, तो उन्होंने अखा नख रला के भी गल कर सकते। उन्होंने कल किया कि साढ़े नाल एडा रूह नाल लोग आए, इन्ना दर्द लैके आए, आई हरियाणा जिते वसदे पए हाँ, इन्हां नाल आपां भरावां किवें रिलेशन बनिया। जिहड़े इत्थे बैठे उन्हां नूं पुछो ये अपनी किन्नी पिट थापरदे पए सी, ते जिहड़ा तुसीं कल उन्होंने चन चाढ़ता, ते किते किते गल आपां समझाउंदे फिरांगे। जिहड़े इत्थे बैठे हाँ आपां स्टेज, ये तां समझांगे भी वह हालात की सी। गदार साढ़े विचों सी, नाल सरकार नाल रले सी। जिन्नियां गल्लां बाकी आगू कह गए आ उहदे नाल असीं सहमत रखदे हाँ, जो गल्लां भी इन्हां ने कीतियां। पर मैं ये कहना चाहुंदा अगे तो सुचेत होर रहना पऊगा। वह हाले भी चाला छड्डणगे नहीं, क्योंकि अपना मत्था सेंटर सरकार नाल आ, हर तरह की ताकत उन्हां कोल आ। जिहड़ी ताकत दिखदियां ने वह भी कोल ने, जिहड़ी ताकत नहीं दिखदियां वह भी कोल ने। आ $2,50,000 की गल आई आ, $2,50,000 का दींदा पिया हो, सुनिया हो, लिखिया हो, पढ़िया हो, जिहड़ा अंदर खाते उन्होंने कर लिया, उन्होंने की पता लग गया किवें उन्होंने कहे जे लालच दिते होणगे, किदां उन्हां दी भंड कीती होऊगी, किन्नी बन करके गल यह की गई। पर यह नहीं है भी अपनी निगाह च नहीं सी, साडी निगाह सी। पर असी उही गल्लां करदे सी भी जे इत्थे स्टेज ते कुछ हो जाए जां किसे हिसाब नाल भी जाबता टुट गया ते अपना एका टुट जाना। घट्टो घट जथेबंदियां नहीं, इत्थों लै के जिन्ना 10-12 किलोमीटर दा काफला बैठा आपां सारे आपां स्टेज सी भी किते असी ना गलती कर जाइए, साडी कोई भी गलती नाल आ जिहड़ा संघर्ष चलदा पिया ये पिछे ना पै जाए। किन्ना दर्द लैके बैठे सीगे अपने, तो कहा जाता बार बार दोबारा तां दोहराउण लग्या भी विआह च 500 बंदा इकट्ठा होता शाम नूं लड़ पैंदा, ते इत्थे तां भी कोई गल नहीं होई। अकाल पुरख की पूरी इन्नी मेहर रही आ, हर एक शख्स ने दर्द लैके पहुंचया होया सी, ते आ उन्होंने दर्दी लोगों के उत्ते कहा जा
ਉਹਨਾਂ ਦੇ ਉੱਤੇ ਵਾਰ ਕੀਤਾ। ਇਹ ਪਿੱਠ ਤੇ ਸ਼ੁਰੇ ਦਾ ਵਾਰ ਆ, ਇਹਨੂੰ ਭੁੱਲਣਾ ਜਾਇਓ ਅੱਗੇ ਜਾ ਕੇ ਕਿਤੇ। ਇਹ ਪਿੱਠ ਦੇ ਵਾਰ ਨੇ, ਜਿਵੇਂ ਹੁਣ ਭਾਈ ਰਜਿੰਦਰ ਮੇਰਾ ਕਹਿ ਕੇ ਗਿਆ ਵੀ ਤੁਸੀਂ ਮਲਮ ਬਣੇ ਹੋ, ਬਹੁਤ ਵੱਡੀ ਮਲਮ ਬਣੇ ਹੋ। ਇਹ ਮਲਮ ਦੀ ਬਹੁਤ ਲੋੜ ਸੀ ਅੱਜ ਇਹ ਸੰਘਰਸ਼ ਨੂੰ ਵੀ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ। ਇਹੋ ਜਿਹੇ ਕਾਨੂੰਨ ਬਣਾ ਕੇ ਸਰਕਾਰ ਆਪਣੇ ਨਾਲ ਧੱਕਾ ਕਰ ਰਹੀ ਸੀ। ਆਪਾਂ ਉਹਦੇ ਬਾਬਤ ਉਹ ਲੜਾਈ ਟੇਬਲ ਦੇ ਉੱਤੇ ਲੜ ਰਹੇ ਸੀ, ਸੜਕਾਂ ਦੇ ਉੱਤੇ ਲੜ ਰਹੇ ਸੀ। ਇਹਨਾਂ ਨੇ ਉਹ ਲੜਾਈ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਆ। ਪਰ ਜਿਹੜੀ ਤੁਸੀਂ ਅੱਜ ਮਲਮ ਦੇ ਦਿੱਤੀ, ਇਹ ਲੜਾਈ ਨੂੰ ਇੰਨਾ ਕਾਮਯਾਬ ਕਰਕੇ ਦੇਵਾਂਗੇ, ਗੋਡਰੀਆਂ ਲਗਾ ਦਾਂਗੇ ਸਰਕਾਰ ਦੀਆਂ ਗੋਡਰੀਆਂ। ਜਿਹੜੇ ਕਹਿੰਦੇ ਆ ਲੜਾਈ ਅੱਗੇ ਨਹੀਂ ਵਧੀ, ਇਹ ਕੀ ਕਰਦੇ ਆ, ਐਂ ਕਰ ਦਾਂਗੇ ਉਹ ਕਰ ਦਾਂਗੇ। ਜਿਹੜੀ ਆਹੀ ਸਰਕਾਰ ਪਹਿਲੇ ਦਿਨ ਕਹਿੰਦੀ ਸੀ ਵੀ ਦੁੱਗਣੀ ਆਮਦਨ ਹੋਜੂਗਾ ਕਾਨੂੰਨ ਆ ਕੇ, ਦੋ ਕੁ ਮੀਟਿੰਗਾਂ ਬਾਅਦ ਹੀ ਕਹਿਣ ਲੱਗ ਗਈ ਅਮੈਂਡਮੈਂਟਾਂ ਤੇ। 20 ਦਿਨ ਆਪਾਂ ਚੁੱਪ ਰਹੇ, 20 ਦਿਨ ਆਪਾਂ ਫੇਰ ਬੁਲਾਉਣਾ ਪਿਆ, ਫੇਰ ਆ ਕੇ ਵੀ ਆਹ ਭਾਈ ਤੁਸੀਂ 1.5 ਸਾਲ ਲਈ ਕਰ ਲਓ ਜਾਂ 2 ਕਾਨੂੰਨ ਦੂਜੇ ਮਾਫ਼ ਕਰ ਲਓ। ਅਸੀਂ ਉਦੋਂ ਵੀ ਤੁਹਾਨੂੰ ਕਹਿੰਦੇ ਪਏ ਸੀ ਵੀ ਇਹ ਰਿਪੀਲ ਕਰਾਉਣ ਤੋਂ ਬਗੈਰ ਆਪਾਂ ਵਾਪਸ ਨਹੀਂ ਜਾਣਾ, ਜਦ ਤੱਕ 3 ਕਾਨੂੰਨ ਇਹ ਵਾਪਸ ਨਹੀਂ ਲੈਂਦੇ ਜਦ ਤੱਕ ਸਾਡੀ ਲੜਾਈ ਜਾਰੀ ਆ। ਸਾਨੂੰ ਪੱਤਰਕਾਰ ਵੀਰ ਵੀ ਪੁੱਛਦੇ ਸੀ ਵੀ ਕੋਈ ਨੈਗੋਸ਼ੀਏਸ਼ਨ ਦੀ ਗੱਲ ਹੋਣੀ ਚਾਹੀਦੀ ਆ ਟੇਬਲ 'ਤੇ। ਨੈਗੋਸ਼ੀਏਸ਼ਨ ਇਹ ਥੋੜ੍ਹੀ ਆ ਵੀ ਸਾਡੇ ਗੋਲੀ ਮਾਰ ਦਿਓ, 'ਚ ਨੈਗੋਸ਼ੀਏਸ਼ਨ ਕਾਹਦੀ। ਸਾਨੂੰ ਆਰਥਿਕ ਤੌਰ 'ਤੇ ਪਹਿਲਾਂ ਹੀ ਕਮਜ਼ੋਰ ਕੀਤਾ ਹੋਇਆ, ਹੋਰ ਕਮਜ਼ੋਰ ਕਰਨ ਦੀਆਂ ਵਿੱਚੋਂ ਸਾਡੇ ਖੇਤਾਂ ਦੇ ਵਿੱਚੋਂ ਸਾਡੇ ਖੇਤ ਸਾਡੀ ਫਸਲਾਂ ਉੱਤੇ ਹੋਰ ਕਰਜ਼ਾ ਕਰਨ ਦੀਆਂ ਗੱਲਾਂ ਚੱਲਦੀਆਂ ਪਈਆਂ ਨੇ, ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ। ਇਸ ਕਾਰਨ ਹੀ ਆਪਾਂ ਐਡੀ ਲੜਾਈ ਇੱਥੇ ਲੜੀ। ਅੱਜ ਤੋਂ ਬਾਅਦ ਵੀ ਆਪਾਂ ਨੂੰ ਆਪਣੀ ਟਰਾਲੀਆਂ 'ਚ ਆਪਣੇ ਕੈਂਪਾਂ 'ਚ ਪੂਰੇ ਧਿਆਨ ਨਾਲ ਰਹਿਣਾ ਪੈਣਾ। ਸਰਕਾਰ ਅੱਤ ਦੀ ਵੈਰੀ ਆ, ਅੱਤ ਦੀ। ਤੁਹਾਡੇ ਸਾਹਮਣੇ ਇੱਕ ਮਾਰਚ ਸੀ ਜਿਹੜਾ ਵੱਡੇ ਰੂਪ ਦੇ ਵਿੱਚ ਆਪਾਂ ਦਿਖਾਉਣ 'ਚ ਸਫਲ ਹੋਣਾ ਸੀ ਵੀ ਹਾਂ ਅਸੀਂ ਜਾਬਤੇ 'ਚ ਰਹਿ ਕੇ ਕਿਵੇਂ ਕਰ ਸਕਦੇ ਹਾਂ। ਕੁਛ ਲੋਕਾਂ ਨੇ ਉਹ ਜਾਬਤਾ ਤੋੜ ਕੇ ਆਪਣੀ ਇਹ ਰੈਲੀ ਨੂੰ, ਆਪਣੇ ਸੰਘਰਸ਼ ਨੂੰ ਬਹੁਤ ਮਿੱਠੇ ਕਰਤਾ, ਪਰ ਆਪਣਾ ਹਾਲੇ ਵੀ ਪੂਰਾ ਸਾਥ ਆ। ਇਸ ਨਾਲ ਅੱਗੇ ਜਾਂਦੇ ਹੋਏ ਤੁਹਾਨੂੰ ਟਰਾਲੀਆਂ ਦੇ ਵਿੱਚ ਅਲੱਗ ਅਲੱਗ ਤਰ੍ਹਾਂ ਦੇ ਇਨਸਾਨ ਆਉਣਗੇ, ਸ਼ਗਲਾਂ ਆਪਣੇ ਅਰਗੀਆਂ ਹੋਣਗੀਆਂ, ਭੇਸ ਆਪਣੇ ਅਰਗੇ ਹੋਣਗੇ, ਪਿੱਠ ਤੇ ਛੁਰਾ ਮਾਰਨਗੇ। ਇਹਦਾ ਬਹੁਤ ਸੁਚੇਤ ਰਹਿਣਾ ਪੈਣਾ। ਅਸੀਂ ਵੀ ਆਪਣੇ ਜਿੰਨੇ ਵੀਰ ਮਿਲਦੇ ਆ ਇਹ ਕਹਿੰਦੇ ਰਹੇ ਹਾਂ ਵੀ ਬਹੁਤ ਸੁਚੇਤ ਰਹੋ, ਜਿਵੇਂ ਜਿਵੇਂ ਇੱਥੇ ਹਰਕਤਾਂ ਹੋਰ ਤਕੜੀਆਂ ਹੋਣਗੀਆਂ ਸਰਕਾਰ ਇੱਦੋਂ ਵੱਡੀਆਂ ਸਾਜ਼ਿਸ਼ਾਂ ਵੀ ਕਰ ਸਕਦੀ ਆ। ਇਹ ਨਾ ਸੋਚੋ ਵੀ ਆਹ ਵੱਡੀ ਸਾਜ਼ਿਸ਼ ਸੀਗੀ, ਇੱਦੋਂ ਵੱਡੀ ਸਾਜ਼ਿਸ਼ ਵੀ ਕੋਈ ਹੋ ਸਕਦੀ ਆ, ਉਹਦਾ ਆਪਾਂ ਰਾਖੀ ਕਰਨੀ ਆ। ਮੈਂ ਇਸ ਸੰਯੁਕਤ ਮੋਰਚੇ ਨੂੰ ਹੱਥ ਜੋੜ ਕੇ ਅਪੀਲ ਕਰਨਾ ਚਾਹੁੰਦਾ, ਜੇ 1500 ਮੁੰਡਾ ਲਾਇਆ ਸੀ ਆਪਾਂ ਕੱਲ੍ਹ ਤੋਂ 3000 ਬੰਦਾ ਕਰ ਦਈਏ, ਵੀ ਆਪਾਂ ਹੋਰ ਸੁਚੇਤ ਹੋਈਏ। ਜਿੰਨਾ ਹੋਰ ਕੋਈ ਸਾਧਨ ਮੰਗਿਆ ਜਾਂਦਾ ਉਹਨਾਂ ਨੂੰ ਸਾਧਨ ਉਪਲਬਧ ਕੀਤੇ ਜਾਣ, ਕੁਛ ਤਾਕਤਾਂ ਵੀ ਉਹਨਾਂ ਨੂੰ ਦਿੱਤੀਆਂ ਜਾਣ। ਜੇ ਨਾ ਤਾਕਤਾਂ ਦੇਵਾਂਗੇ ਬਾਹਲੇ ਜਾਬਤੇ 'ਚ ਰਵਾਂਗੇ ਤਾਂ ਸਰਕਾਰ ਬਹੁਤ ਬੁਰਾ ਕਰ ਸਕਦੀ ਆ। ਮੇਰਾ ਆਪਦਾ ਸੁਝਾਉ ਆ ਅੱਗੇ ਤੋਂ ਆਪਾਂ ਰਾਤ ਦੇ ਪਹਿਰੇ ਜਿਵੇਂ ਪਿੰਡਾਂ 'ਚ ਲੱਗਦੇ ਸੀ ਵੀ ਕਾਲੇ ਕੱਛੇ ਵਾਲੇ ਆਉਂਦੇ ਆ, ਇਹੋ ਜਿਹੇ ਹਾਲਾਤ ਇੱਥੇ ਬਣਾ ਦਿਓ ਵੀ ਅਸੀਂ ਪਿੰਡਾਂ 'ਚ ਪਹਿਰੇ ਲਾ ਸਕਦੇ ਹਾਂ ਤਾਂ ਇਸ ਪੂਰੇ ਕੱਠ ਦੀ ਰਾਖੀ ਵੀ ਕਰ ਸਕਦੇ ਹਾਂ। ਅੱਗੇ ਤੋਂ ਪੂਰੀ ਰਾਖੀ ਆਪਣੇ ਕੋਲ ਕੀਤੀ ਜਾਵੇ, ਤੁਹਾਡੇ ਵੱਲੋਂ ਸਹਿਯੋਗ ਮਿਲੇ, ਜਿਵੇਂ ਆਉਂਦੇ ਵਲੰਟੀਅਰਾਂ ਨੂੰ ਸਮਾਨ ਸਨਮਾਨ ਨਾਲ ਮੰਨੋ। ਜਿਵੇਂ ਆਪਾਂ ਰਾਹ ਜਾਂਦੇ ਇੱਥੇ ਵਲੰਟੀਅਰ ਲੱਗਦੇ ਨੇ, ਜੋ ਤੁਹਾਨੂੰ ਰਸਤੇ ਵਾਸਤੇ ਕਹਿੰਦੇ ਆ, ਉਹਨਾਂ ਨੂੰ ਕੁਛ ਬੁਰਾ ਭਲਾ ਨਾ ਕਹੋ, ਉਹ ਆਪਣੀ ਸੰਗਤ ਦੇ ਮੋਰਚੇ ਵਾਸਤੇ ਕੰਮ ਕਰ ਰਹੇ ਆ, ਆਪਣੀ ਲੜਾਈ ਦੇ ਮੇਨ ਸਿਪਾਹੀ ਨੇ। ਜੇ ਰਾਤ ਵੇਲੇ ਕੋਈ ਵਲੰਟੀਅਰ ਆਪਣੇ ਕੰਮ ਕਰ ਰਹੇ ਆ ਉਹਨਾਂ ਨੂੰ ਸਗੋਂ ਸਾਥ ਦਿਓ, ਜਿੰਨਾ ਸਾਥ ਵੱਧ ਤੋਂ ਵੱਧ ਦੇ ਸਕਦੇ ਹੋ। ਇਹ ਅੱਜ ਦੀ ਮੇਨ ਲੋੜ ਪੈ ਗਈ ਮੇਨ ਆਪਾਂ ਨੂੰ। ਆਹ ਹੁਣ ਪਿੱਛੇ ਮੁੰਡੇ ਆਏ ਸੀ ਦੀਪ ਸਿੱਧੂ ਦਾ, ਕਹਿੰਦੇ ਜੀ ਦੀਪ ਸਿੱਧੂ ਨੂੰ ਮਾੜਾ ਕਿਵੇਂ ਕਹਿਤਾ। ਹੁਣ ਦੱਸੋ ਵੀ ਹਾਲੇ ਕੋਈ ਦੁਨੀਆ ਨੂੰ ਰਹਿ ਗਿਆ ਕਸਰ ਵੀ ਮਾੜਾ ਕਿਵੇਂ ਕਹਿਤਾ, ਕਹਿ ਜੀਆਂ ਹਰਕਤਾਂ ਕਰਤੀਆਂ। ਇਹੋ ਜੀ ਹਰਕਤਾਂ ਤੋਂ ਆਸ ਵੀ ਸੀ ਉਸ ਇਨਸਾਨ ਤੋਂ, ਜਿੰਨੇ ਹੋਰ ਬੰਦੇ ਨੇ ਜਿਹੜੇ ਨਾਮ ਨਹੀਂ ਮੈਂ ਲੈਣਾ ਚਾਹੁੰਦਾ, ਪਰ ਉਹ ਇਸ ਕੰਮ ਦੇ ਕਾਢੀ ਸੀ। ਉਹਨਾਂ ਨੂੰ ਪਤਾ ਸੀ ਵੀ ਜਦੋਂ ਵੀ ਪੰਜਾਬ ਏਕਾ ਹੋ ਜਾਊਗਾ, ਆਹ ਜਿਹੜਾ ਏਕਾ ਜਿਹਨੂੰ ਆਪਾਂ ਕਹਿੰਦਾ ਏਕਾ ਜਿਤਾਉਂਦਾ ਬੰਦੇ ਨੂੰ, ਇਹ ਏਕਾ ਹਜ਼ਮ ਨਹੀਂ ਹੋ ਰਿਹਾ ਸਰਕਾਰਾਂ ਦੇ, ਇਹ ਹਜ਼ਮ ਕਰਾ ਕੇ ਛੱਡਣਾ। ਜਦ ਤੱਕ ਏਕਾ ਰੱਖੋਗੇ ਕਾਮਯਾਬ ਵੱਲ ਵੱਧਦੇ ਰਹੋਗੇ। ਇੰਨਾ ਕਹਿੰਦਾ ਸ਼ਬਦ ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।